हेलो जी, सत श्री अकाल जी। सारिया नू किवें हो जी? सारे उम्मीद करते हैं कि तुसी वधिया होगे, ठीक ठाक होगे। तुहाडा सारिया दा मेरे चैनल ते बहुत बहुत स्वागत है जी आया नू जी। ते अज दी वीडियो दी शुरुआत आपां इवनिंग तो कर रहे हैं, शाम दे 5:30-5 दा टाइम हो चलिया। ते मैं सोचा चलो अज अगे रोज़ ही आपां घर दे रूटीन ही शेयर करते हैं, ते मैं सोचा चलो अज आपां ना जिहड़ी सामने मोटर है असी उत्थे चल जा रहे हैं अज घूमण। तो इत्थे भी बहुत सारिया यादा ने जुड़िया हुई, जदों मैं इत्थे ब्याह के आई सी ते बहुत असी उत्थे जांदे हुंदे सी घूमण वास्ते, सैर भी कर आंदे सी, कपड़े धोण चले जाना करना ते नहाउण भी चले जाना करना। वो दूर है ना, रोड तो थोड़ा जिहा दूर, साडीआं मोटर साडे विहड़े दे अंदर ही हुंदी सीगी। तो इत्थे मैं कहा चलो इत्थे आपां अज घूम आउंदे आ, ते नाले तुहानूं वी असी घुमा दिंदे आ जी सारा खेत। तो बहुत सोहणा व्यू लगता है जी, तो इतें हरियाली हरियाली है, तो बहुत सोहना लग रहा है। तो मैं कहा चलो अज चलते हैं, तो मौसम भी थोड़ा जहा ठंडा ही सी, इन्नी गर्मी नहीं सी लगती, नहीं तो गर्मी होवे तो घरों बाहर निकलने भी दिल नहीं करता है। तो इतने असी मतलब जो आते होंगे सी, तो जो मेरी भैन होर ने भी आना करना, तो असी इधर घूम आ जाना करना। तो अज तो 15-20 साल की गल हैगी है, तो असी इधर ही आ जाते होंगे सी। तो उस टाइम तो जो वो करते आके असी इतने कपड़े धो जाने करने, जिमें साडा जिहड़ा विहड़े च बच्चा बनया होया सी, ते उत्थे जदों च बच्चा बनया होया सी ते उत्थे जदों डंगरां ने पानी पूनी पीना करना, ते जदों असी कपड़े धोने करने, ते कपड़े धोण वास्ते ते वो डंगरां वाला पानी हुंदा सी, सानू ऐ हुंदा सी भी डंगरां ने पानी पीना, ते डंगर भी काफ़ी रखे हुंदे सी जदों असी सारे इकट्ठे रहिंदे सी। उस टाइम की गल तुहानू मैं दसदी हां, तुहाडे नाल मैं शेयर करदी हां। ते इत्थे आ वाले मोटर ते फिर असी आ जाते सी इतने नहाँ वास्ते, कपड़े धो जाने करने। तो उदो जो मैं ब्याह के आई सी ना, तो मैं उदो जो लाइट आँदी होंगी सी, 4 दिन तो 4 दिन रात को मैनू याद है उस टाइम वो वेला, 4 दिन लाइट नहीं सी आनी करनी, तो 4 दिन ही रात को नहीं आनी करनी। तो देखो तुसी किवें असी मतलब उदों करते होवांगे, तो किवें सवेरे उठना तड़के जदों मतलब रात की लाइट होनी, मोटर की लाइट होंगी सी उस टाइम, तो मोटर की लाइट आती होंगी सी। तो जो घर की तो लाइट उदों मतलब इन्ना है ही नहीं सी, जो मोटर ने चलना तो घरों घर का भी नाले इकट्ठी हो चलनी, क्यों असी खेतों के इन्होंने घर पाया सी ना उदों की, तुहानू मैं गल दस रही हूँ, तुहाडे नाल मैं शेयर कर रही हूँ। तो इधर देखो जी कि सोहना इतने पानी लगता, तो ठंडी ठंडी, तो मैं तो खुश हो गई, कहती मम्मी कि सोहना ठंडा ठंडा पानी, तो ऐ लगता सी एन इन्नी ठंडा मतलब बहुत ज़्यादा, सारी छां ही छां सी इतने। तो इतें असी पहला आते होंगे सी, तो मैं बहुत वधिया लग्या इतने आके, तो इस करके मैं सोचा चलो उत्थे चलते हैं। मैं काफ़ी दिनों तो सोचती सी, पर गर्मी करके दिल नहीं सी करता घरों बाहर निकलन, तो ये उदों भी एवें सीगा हुण भी एवें ही। तो ये जिहड़े दरख्त ने वो मतलब काफ़ी बजुर्ग हो चुके ने, बिरध हो गए ने बड़े, उदों छोटे छोटे होंगे सी दरख्त, तो एवें झोना लाना करना। इतने पहले पट्ठे बीजते होंगे सी, तो आ जिहड़ा तूत है ये तूत इतने लग्या होया, तो 2-3 तूत ने इतने, एक खूह हुंदा है, तो खूह भी तुहानू अगे दिखानी है ना, मतलब कि बहुत वधिया लग्या इतने आके ना, बहुत ज़्यादा मतलब सुकून ही, एक तरह का सुकून मिलता सी, ठंडी ठंडी हवा लगती सी। तो आप अंदर भी आप घर के दरख्त लगे हुए थे, इन्नी ठंडी नहीं सी, एक तो मोटर चलती सी ठंडी ठंडी, ठंडा ठंडा पानी सी, तो उधरों आसे पासे पानी भरया हुआ सी, तो मौसम भी बहुत वधिया सीगा, हवा बहुत सोहनी चलती सी ठंडी ठंडी। मैं कहती बहुत ठंडा पानी मम्मी, बहुत ठंडा, तो मैं बहुत वधिया लगे, कहती मम्मी कूलर जी कूलर लगे हों, कूलर तो भी ठंडी हवा लगती है। तो फिर मैं दसन भी लग गई कई गल्ला, मैं क्या इतने असी आते होंगे सी, तू छोटी जी होंगी सी जो तेन मैं इतों इतने लैके आँगी कई बार, ये नाले आ जाना इन्हों नहाना करना, मैं इतने लैके आना करना, आ देखो तूत ने किन्ने वे लोग ऐ बिरध होए पे ने, तो इतने आना करना। एक वो मोटर सी इतने पहला, इतने भी बच्चा बनया सी, पर इन्होंने उदो पूरता सी, ये पिंड दी हुई ने इतने सामने ने साढ़े, इतने मतलब काफ़ी आना जाना सी साडा इन्हों, तो असी इधर आ जाना करना। तो बहुत वधिया लगता हुंदा सी उस टाइम, तो
ਤੇ ਮੈਂ ਕੀ ਕਹਿ ਰਹੀ ਸੀ ਵੀ ਉਦੋਂ 4 ਦਿਨ ਦਿਨੇ ਲਾਈਟ ਆਉਣੀ ਕਰਨੀ ਤੇ 4 ਦਿਨ ਰਾਤ ਨੂੰ ਲਾਈਟ ਆਉਣੀ ਕਰਨੀ ਬਹੁਤ ਔਖਾ ਲੱਗਦਾ ਸੀ। ਇੱਕ ਮੈਂ ਮਤਲਬ ਜਦੋਂ ਮੈਂ ਵਿਆਹ ਕੇ ਆਈ ਸੀ ਤੇ ਇੱਥੇ ਸਾਡੇ ਤਾਂ ਸ਼ਹਿਰ ਸੀਗਾ, ਮੈਂ ਸ਼ਹਿਰ ਤੋਂ ਆਈ ਸੀਗੀ ਤੇ ਇੱਥੇ ਪਿੰਡ ਵੀ ਨਹੀਂ ਸੀ ਹੈਗਾ ਤੇ ਡੇਰਾ ਹੀ ਸੀ, ਢਾਣੀ ਸੀਗੀ ਤੇ ਉੱਥੇ ਵੀ ਮੈਂ ਕਿਹਾ ਦੱਸ ਕਿੰਨਾ ਔਖਾ ਲੱਗਦਾ। ਪਰ ਉਦੋਂ ਐਡਜਸਟਮੈਂਟ ਹੋ ਗਈ ਸੀ, ਐਵੇਂ ਐਡਜਸਟ ਹੋ ਕਰ ਹੀ ਲਿਆ ਸੀ ਮੈਂ ਕਿਹਾ ਚਲੋ ਹੁਣ ਤਾਂ ਇੱਥੇ ਹੀ ਰਹਿਣਾ ਪੈਣਾ। ਤੇ ਇਹਦੇ ਪਾਪਾ ਜਿਹੜੇ ਮੈਂ ਇਹਦੇ ਪਾਪਾ ਸੀ ਉਹ ਚਲੇ ਗਏ ਸੀ ਫੋਰਨ, ਇਹ ਪਹਿਲਾਂ ਹੀ ਫੋਰਨ ਗਏ ਹੋਏ ਸੀ, ਮੇਰੇ ਵਿਆਹ ਤੋਂ ਮਹੀਨਾ ਡੇਢ ਬਾਅਦ ਹੀ ਫੋਰਨ ਚਲੇ ਗਏ ਸੀ। ਤੇ ਇੱਥੇ ਫਿਰ ਮੈਂ ਇਹਨਾਂ ਦੇ ਨਾਲ ਹੀ ਇਕੱਠੇ ਮਤਲਬ ਸਾਡੀ ਜੁਆਇੰਟ ਫੈਮਿਲੀ ਹੁੰਦੀ ਸੀ ਤੇ ਅਸੀਂ ਇਕੱਠੇ ਰਹਿਣਾ ਕਰਨਾ ਤੇ ਫਿਰ ਐਵੇਂ ਹੀ ਕੱਪੜੇ ਧੋਣ ਆ ਜਾਣਾ, ਖੇਸ ਧੋਣ ਆ ਜਾਣਾ ਕਰਨਾ। ਅਤੇ ਆ ਮੈਂ ਇੱਥੇ ਦੇਖ ਰਹੀ ਸੀ, ਨਾਲੇ ਮਹਿਕ ਨੂੰ ਦੱਸਦੀ ਸੀ, ਮੈਂ ਕਿਹਾ ਇਹ ਦਰਖਤ ਵੀ ਛੋਟੇ ਛੋਟੇ ਸੀ ਉਸ ਟਾਈਮ 'ਤੇ ਅਤੇ ਬਹੁਤ ਸੋਹਣਾ ਲੱਗ ਰਿਹਾ ਸੀ ਇਹ ਵਿਊ। ਅਤੇ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਵੀ ਇਹ ਅੱਜ ਸ਼ੇਅਰ ਕਰ ਦੇਵਾਂ। ਅਤੇ ਪਾਣੀ ਵੀ ਵਧੀਆ ਐਨ ਠੰਡਾ ਠੰਡਾ ਕੂਲ ਕੂਲ ਠੰਡਾ ਠੰਡਾ ਪਾਣੀ ਚੱਲਦਾ ਸੀ, ਤੁਹਾਨੂੰ ਪਤਾ ਹੀ ਫਿਰ ਮੋਟਰ ਦਾ ਪਾਣੀ ਤਾਂ ਫਿਰ ਇੰਨਾ ਠੰਡਾ ਲੱਗਦਾ ਸੀ, ਦਿਲ ਕਰਦਾ ਸੀ ਨਹਾ ਹੀ ਲਈਏ। ਅਤੇ ਮੈਂ ਕਿਹਾ ਚਲੋ ਫਿਰ ਕਦੇ ਆਵਾਂਗੇ। ਅਤੇ ਐਵੇਂ ਹੋਰ ਤਰ੍ਹਾਂ ਦਾ ਉੱਪਰਾ ਜਿਹਾ ਵੀ ਲੱਗਦਾ ਸੀਗਾ, ਕਾਫੀ ਟਾਈਮ ਬਾਅਦ ਆਈ ਸੀ ਮੈਂ ਇੱਥੇ। ਅਤੇ ਆਹ ਦੇਖੋ ਜੀ, ਮੈਂ ਕਿਹਾ ਚਲੋ ਪਾਣੀ 'ਚ ਚਲੀ ਜਾਂਦੀ, ਠੰਡਾ ਠੰਡਾ ਕਿੰਨਾ ਸੋਹਣਾ ਠੰਡਾ ਪਾਣੀ ਲੱਗਦਾ। ਅਤੇ ਮੈਂ ਕਿਹਾ ਚਲੋ ਇੱਥੇ ਇੰਜੋਏ ਕਰਦੇ ਹਾਂ ਆਪਾਂ ਅੱਜ ਪਾਣੀ 'ਚ ਜਾ ਕੇ, ਨਾਲੇ ਇੱਥੇ ਤੋਂ ਘੁੰਮ ਫਿਰ ਲੈਂਦੇ ਹਾਂ। ਉਹੀ ਬਚਪਨ ਵਾਲੀਆਂ ਗੱਲਾਂ ਯਾਦ ਆ ਗਈਆਂ ਅਤੇ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਮੈਂ ਇਹ ਗੱਲਾਂ ਮਤਲਬ ਇਹ ਸਾਰੀਆਂ ਜਿਹੜੇ ਯਾਦਾਂ ਨੇ ਮੈਂ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਅਤੇ ਇੱਥੇ ਅਸੀਂ ਕੱਪੜੇ ਧੋਣ ਲੈਣਾ ਕਰਨਾ, ਨਹਾ ਲੈਣਾ ਕਰਨਾ, ਮਹਿਕ ਨੂੰ ਨਵਾ ਕੇ ਜਾਣਾ ਕਰਨਾ, ਜਿਹੜਾ ਚ ਬੱਚਾ ਸਾਡੇ ਵਿਹੜੇ 'ਚ ਹੁੰਦਾ ਸੀ ਉਦੋਂ। ਅਤੇ ਤੁਹਾਨੂੰ ਦੱਸਿਆ ਵੀ ਡੰਗਰਾਂ ਕਰਕੇ ਨਾ ਅਸੀਂ ਫਿਰ ਉਹ ਨਹੀਂ ਸੀ ਕਰਦੇ ਹੁੰਦੇ, ਵੀ ਉੱਥੇ ਪਾਣੀ ਜ਼ਿਆਦਾ ਗੰਦਾ ਨਹੀਂ ਸੀ ਕਰਦੇ, ਨਾ ਕੋਈ ਸਮਰਸੀਬਲ ਸੀ ਨਾ ਕੋਈ ਟੂਟੀ ਸੀ, ਸਿਰਫ ਮੋਟਰ ਦਾ ਹੀ ਪਾਣੀ ਆਉਂਦਾ ਹੁੰਦਾ ਸੀ। ਅਤੇ ਉਹਦੇ ਨਾਲ ਹੀ ਅਸੀਂ ਫਟਾਫਟ ਪਾਣੀ ਭਰਨਾ ਕਰਨਾ, ਜਿਵੇਂ ਸਵੇਰੇ ਮੋਟਰ ਚਲੀ ਜਾਣੀ, ਬਾਲਟੀਆਂ 2 ਬਾਲਟੀਆਂ ਭਰ ਕੇ ਰੱਖ ਲੈਣੀਆਂ, ਪਾਣੀ ਆਪਾਂ ਭਰ ਕੇ ਰੱਖ ਲੈਂਦੇ ਹੁੰਦੇ ਸੀ ਉਸ ਟਾਈਮ 'ਤੇ। ਅਤੇ ਬਸ ਐਵੇਂ ਹੀ ਅੱਜ ਗੱਲਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਤੀਆਂ ਉਹ ਪੁਰਾਣੀਆਂ ਗੱਲਾਂ। ਪਹਿਲਾਂ ਬਹੁਤ ਵਧੀਆ ਹੁੰਦਾ ਸੀ, ਹੁਣ ਵੀ ਵਧੀਆ ਹੀ, ਹੁਣ ਵੀ ਬਹੁਤ ਸਾਣ ਮਤਲਬ ਵਧੀਆ ਲੱਗਦਾ ਆਪਾਂ ਨੂੰ ਆਪਣੇ ਘਰ ਨੇ ਕੋਲੋਂ ਕੋਲ ਸਾਰੇ। ਪਰ ਉਹੀ ਇਹ ਨਾ ਜਿਹੜੀ ਜੁਆਇੰਟ ਫੈਮਿਲੀ ਹੁੰਦੀ ਹੈ, ਜੁਆਇੰਟ ਫੈਮਿਲੀ ਦਾ ਜਿਹੜਾ ਮਜ਼ਾ ਹੁੰਦਾ ਅਤੇ ਜਿਹੜਾ ਰਹਿਣ ਸਹਿਣ ਹੁੰਦਾ ਉਹ ਬਹੁਤ ਹੀ ਸੋਹਣਾ ਲੱਗਦਾ, ਵਧੀਆ ਲੱਗਦਾ। ਹੁਣ ਵੀ ਆਪਾਂ ਚਲੋ ਇਕੱਠੇ ਹੀ ਹਾਂ, ਜਦੋਂ ਦਿਲ ਕਰਦਾ ਆਪਾਂ ਚਲੇ ਜਾਂਦੇ ਹਾਂ, ਕੋਈ ਰੋਕ ਨਹੀਂ ਕੋਈ ਟੋਕ ਨਹੀਂ, ਆਪਣੇ ਹੀ ਘਰ ਨੇ ਸਾਰੇ। ਅਤੇ ਇਹ ਮੈਂ ਤੁਹਾਡੇ ਨਾਲ ਮੈਂ ਤਾਂ ਹੀ ਸ਼ੇਅਰ ਕੀਤੀਆਂ ਗੱਲਾਂ ਕਿ ਮੈਂ ਕਿਹਾ ਪਹਿਲਾਂ ਮਤਲਬ ਵੇਖੋ ਕਿਵੇਂ ਕਿੰਨਾ ਉਹ ਲੱਗਦਾ, ਮੈਨੂੰ ਯਾਦ ਆ ਗਿਆ ਜਦੋਂ ਮੈਂ ਇੱਥੇ ਆਈ। ਅਤੇ ਮੈਂ ਸੋਚਾਂ ਵੀ ਮੈਂ ਕਿਹਾ ਪਤਾ ਨਹੀਂ ਸੀ ਇੱਥੇ ਕੱਪੜੇ ਵੀ ਧੋਣ ਆਉਂਦੇ ਸੀ, ਮੈਂ ਭੁੱਲ ਵੀ ਗਈ ਸੀ, ਦੇਖੋ ਕਿੰਨੇ ਸਾਲਾਂ ਦੀਆਂ ਗੱਲਾਂ ਨੇ ਇਹ। ਅਤੇ ਮੈਂ ਕਿਹਾ ਇੱਥੇ ਕੱਪੜੇ ਧੋਣ ਆਉਂਦੇ ਹੁੰਦੇ ਸੀ ਅਸੀਂ ਦੱਸ, ਅਤੇ ਮੇਰੀ ਨਣਾਨ ਨੇ ਵੀ ਆਉਣਾ ਕਰਨਾ, ਉਹ ਵੀ ਨਾਲੇ ਅਸੀਂ ਨਹਾ ਲੈਣਾ ਕਰਨਾ ਨਾਲੇ। ਹਜੇ ਮੇਰਾ ਦਿਓਰ ਸਾਨੂੰ ਡਾਂਟਦਾ ਹੁੰਦਾ ਸੀ, ਕਹਿੰਦਾ ਅਸੀਂ ਲੈ ਤੁਸੀਂ ਕਹਿੰਦਾ ਉਹ ਮੋਟਰਾਂ 'ਤੇ ਜਾਂਦੇ ਹੋ ਨਹਾਉਣ ਵਾਸਤੇ, ਤੁਸੀਂ ਇੱਥੇ ਆਪਣੇ ਇੱਥੇ ਕਿਉਂ ਨਹੀਂ ਨਹਾਉਂਦੇ। ਅਸੀਂ ਕਹਿਣਾ ਵੀ ਤੁਹਾਡਾ ਫਿਰ ਤਾਂ ਡੰਗਰਾਂ ਨੂੰ ਪਾਣੀ ਕੌਣ, ਕਿੱਥੋਂ ਪਿਆਵਾਂਗੇ ਆਪਾਂ, ਇਸ ਕਰਕੇ ਅਸੀਂ ਉੱਧਰ ਚਲੇ ਜਾਂਦੇ ਹਾਂ। ਅਤੇ ਇੱਥੇ ਵਧੀਆ ਇੱਕ ਸਾਈਡ 'ਤੇ ਸੀ, ਵਧੀਆ ਮਸਤੀ ਕਰਦੇ ਸੀ ਆ ਕੇ, ਅਸੀਂ ਖੁੱਲ੍ਹਾ ਖੁੱਲ੍ਹੇ ਇੰਜੋਏ ਕਰਦੇ ਸੀ, ਐਵੇਂ ਹੀ ਸੀਗਾ ਉਸ ਟਾਈਮ 'ਤੇ ਵੀ, ਐਵੇਂ ਚਰੀ ਹੋ ਜਾਣੀ ਅੱਗੇ ਸੜਕ 'ਤੇ ਤਾਂ ਕੁਛ ਵੀ ਨਹੀਂ ਸੀ ਦਿਖਣਾ ਕਰਨਾ। ਅਤੇ ਵੇਖੋ ਜੀ ਕਿੰਨਾ ਸੋਹਣਾ ਆ ਮਤਲਬ ਵਿਊ ਲੱਗ ਰਿਹਾ, ਅਤੇ ਕਿੰਨੀਆਂ ਪੁਰਾਣੀਆਂ ਯਾਦਾਂ ਨੇ। ਅਤੇ ਬਚਪਨ 'ਚ ਵੀ ਆਪਾਂ ਇੱਦਾਂ ਹੀ ਕਰਦੇ ਹੁੰਦੇ ਸੀ, ਅਤੇ ਬਚਪਨ 'ਚ ਕੀ ਕਰਨਾ ਕਰਨਾ ਚਲੇ ਜਾਣਾ ਕਰਨਾ ਟੂਲਾਂ 'ਤੇ, ਟੂ ਵਾਲੀ ਕਹਿੰਦੇ ਹੁੰਦੇ ਸੀ, ਅਸੀਂ ਤਾਂ ਟੂ ਵਾਲੀ ਕਹਿੰਦੇ ਹਾਂ ਉੱਧਰ, ਇੱਥੇ ਆਪਣੇ ਪੰਜਾਬ 'ਚ ਮੋਟਰ ਕਹਿੰਦੇ ਨੇ, ਅਤੇ ਕਈ ਟਿਊਬਵੈੱਲ ਕਹਿੰਦੇ ਨੇ, ਕਈ ਮੋਟਰ ਕਹਿੰਦੇ ਨੇ, ਕਈ ਬੰਬੀ ਕਹਿੰਦੇ ਨੇ। ਅਤੇ ਨਾ ਉੱਥੇ ਚਲੇ ਜਾਣਾ ਕਰਨਾ ਅਤੇ ਨਹਾਉਣ ਵਾਸਤੇ, ਛੋਟੇ ਹੁੰਦੇ ਮੈਂ ਤਾਂ ਕਈ ਵਾਰੀ ਨਹਾਉਣ ਵੀ ਚਲੀ ਜਾਂਦੀ ਹੁੰਦੀ ਸੀ, ਅਤੇ ਨਹਾ ਕੇ ਅਤੇ ਕਈ ਇੱਕ ਵਾਰੀ ਨੱਕਾ ਟੁੱਟ ਗਿਆ ਮੇਰੇ ਕੋਲੋਂ, ਨੱਕਾ ਟੁੱਟ ਗਿਆ ਅਤੇ ਮੈਂ ਡਰ ਗਈ, ਮੈਂ ਕਿਹਾ ਹਾਏ ਦੱਸ, ਪਤਾ ਨਹੀਂ ਕਿੰਨਾ ਦੀ ਮੋਟਰ ਸੀ, ਸਾਹਮਣੇ ਨਾਲ ਹੀ ਸੀ ਮੋਟਰ ਸਾਡੇ ਉੱਤੇ। ਅਤੇ ਮੇਰੀ ਭੈਣ ਦੀਦੀ ਨੂੰ ਤਾਂ ਪਤਾ ਹੀ ਇਹ ਸਾਰੀਆਂ ਗੱਲਾਂ, ਉਹ ਵੀ ਮੇਰਾ ਵਲੌਗ ਦੇਖਦੇ ਨੇ ਅਤੇ ਉਹ ਵੀ ਮਤਲਬ ਸੋਚਣਗੇ ਵੇ ਯਾਦ ਕਰਨਗੇ ਉਹ ਵਾਲੀਆਂ ਗੱਲਾਂ, ਸ਼ਾਸਤਰੀ ਕਾ ਟੂਵਲ ਹੁੰਦਾ ਸੀ ਉਦੋਂ। ਅਤੇ ਉੱਥੇ ਮਤਲਬ ਜਦੋਂ ਨੱਕਾ ਟੁੱਟ ਗਿਆ ਮੈਂ ਕਿਹਾ ਹਾਏ ਨੱਕਾ ਟੁੱਟ ਗਿਆ, ਦੱਸੋ ਹੁਣ ਤਾਂ ਗਾਲਾਂ ਪੈਣਗੀਆਂ ਮੈਂ ਕਿਹਾ। ਅਤੇ ਇੰਨਾ ਨਹੀਂ ਸੀ ਮਤਲਬ ਉਸ ਟਾਈਮ ਪਤਾ ਲੱਗਦਾ ਵੀ ਨੱਕੇ ਨੂੰ ਵੀ ਲਾ ਦਿੰਦੇ ਹਾਂ, ਚੱਲ ਪਾਣੀ ਦੂਜੇ ਪਾਸੇ ਚਲਾ ਗਿਆ ਅਤੇ ਉਹ ਦੂਜੇ ਪਾਸੇ ਨੱਕਾ ਟੁੱਟ ਗਿਆ, ਅਤੇ ਇੰਨਾ ਸਮਝ ਨਹੀਂ ਸੀ ਹੈਗੀ ਵੀ ਨੱਕਾ ਵੀ ਲਾ ਦਿੰਦੇ ਹਾਂ ਅਸੀਂ। ਅਤੇ ਮੇਰੀ ਜਿਹੜੀ ਨਾਲ ਵਾਲੀ ਮੇਰੇ ਨਾਲ ਕੁੜੀ ਸੀ, ਮੇਰੀ ਸਹੇਲੀ ਸੀ, ਉਹਨੇ ਮੈਨੂੰ ਡਰਾ ਤਾ, ਕਹਿੰਦੀ ਨੱਕਾ ਟੁੱਟ ਗਿਆ ਹੁਣ ਤੈਨੂੰ ਇਹੀ ਕੁੱਟ ਪੈ ਗਈ। ਅਤੇ ਮੈਂ ਭਾਈ ਭੱਜੀ ਉੱਥੋਂ, ਜਿਉਂ ਭੱਜੀ ਐਵੇਂ ਭੱਜਦੀ ਆਈ ਅਤੇ ਅੱਗੇ ਆਉਂਦੇ ਉਹਨੂੰ ਮੇਰਾ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਦੇ ਨਾਲ ਵੱਜੀ ਅਤੇ ਮੇਰਾ ਐਕਸੀਡੈਂਟ ਹੋ ਗਿਆ। ਅਤੇ ਹਜੇ ਵੀ ਮੇਰੇ ਇੱਥੇ ਦਾਗ ਹੈਗਾ, ਕੁਰਪੜੀ ਦੇ ਕੋਲ ਮੇਰੇ ਸੱਟ ਲੱਗੀ, ਬਹੁਤ ਜ਼ਿਆਦਾ ਖੂਨ ਵਗਿਆ।
ਤੇ ਬਸ ਛੋਟੇ ਹੁੰਦੇ ਬਹੁਤ ਜ਼ਿਆਦਾ ਸ਼ਰਾਰਤਾਂ ਵੀ ਬੜੀਆਂ ਕੀਤੀਆਂ ਨੇ ਅਤੇ ਬੜੇ ਮਤਲਬ ਇੰਜੋਏ ਵੀ ਬਹੁਤ ਕੀਤਾ ਹੈ। ਅਤੇ ਚਲੋ ਜੀ, ਅੱਜ ਦੀਆਂ ਗੱਲਾਂ ਮੈਂ ਬਹੁਤ ਸਾਰੀਆਂ ਤੁਹਾਡੇ ਨਾਲ ਕਰ ਲਈਆਂ ਸਾਂਝੀਆਂ, ਅਤੇ ਇੱਥੇ ਮੈਂ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਮੈਂ ਤੁਹਾਡੇ ਨਾਲ ਵੀ ਇਹ ਗੱਲਾਂ ਸ਼ੇਅਰ ਕੀਤੀਆਂ। ਅਤੇ ਚਲੋ ਜੀ, ਦੇਖੋ ਜੀ ਮੋਟਰ ਵੀ ਚਲੀ ਗਈ, ਮੋਟਰ ਵੀ ਗਈ ਤੁਹਾਡੇ ਨਾਲ ਮੈਂ ਗੱਲਾਂ ਕਰਦੇ ਕਰਦੇ, ਅਤੇ ਮੋਟਰ ਵੀ ਚਲੀ ਗਈ। ਇਹ ਹੁਣ ਉਹ ਜ਼ਮਾਨਾ ਨਹੀਂ ਹੈਗਾ ਕਿ 4 ਦਿਨ ਦਿਨੇ ਲੈਟ ਆਉਣੀ ਅਤੇ 4 ਦਿਨ ਰਾਤ ਨੂੰ ਲੈਟ ਆਉਣੀ ਹੈ। ਇਹ ਹੁਣ ਆਪਣਾ ਆਪਣੇ ਜਿਹੜੇ ਜਿਹੜੇ ਜ਼ਮਾਨੇ ਦੇ ਨਾਲ ਨਾਲ ਬਦਲਦੀ ਗਈ ਇਹ ਦੁਨੀਆ ਵੀ, ਅਤੇ ਆਪਾਂ ਸਾਰੇ ਬਦਲ ਗਏ ਹਾਂ ਅਤੇ ਸਭ ਕੁਛ ਹੀ ਚੇਂਜ ਹੋ ਗਿਆ ਹੌਲੀ ਹੌਲੀ। ਪਰ ਹਜੇ ਵੀ ਕਈ ਪਿੰਡਾਂ ਦੇ ਵਿੱਚ ਤਾਂ ਉਹ ਕੁਛ ਹੈਗਾ, ਕਈ ਪਿੰਡਾਂ 'ਚ ਤਾਂ ਹਜੇ ਵੀ ਸ਼ਾਇਦ ਮੈਨੂੰ ਲੱਗਦਾ ਲਾਈਟ ਬਹੁਤ ਘੱਟ ਆਉਂਦੀ ਹੋਣੀ ਹੈ, ਪਰ ਇੱਥੇ ਤਾਂ ਬਹੁਤ ਜ਼ਿਆਦਾ ਉਹੀ ਸ਼ਹਿਰਾਂ ਵਾਂਗੂ ਹੋ ਗਿਆ ਸਾਡੇ ਤਾਂ। ਮਤਲਬ 8 ਘੰਟੇ ਪੂਰੇ 24 ਘੰਟੇ ਲਾਈਟ ਰਹਿੰਦੀ ਰਹਿੰਦੀ ਹੈ, ਰਾਤ ਦਿਨ ਕਦੇ ਹੋਇਆ ਚਲੀ ਜਾਂਦੀ ਹੈ ਲਾਈਟ, ਪਰ ਨਹੀਂ ਜਾਂਦੀ ਹੁਣ ਤਾਂ। ਪਹਿਲਾਂ ਅਸੀਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰਮਾਤਮਾ ਨੇ ਸਾਨੂੰ ਹਿੰਮਤ ਬਖਸ਼ੀ ਅਤੇ ਹੁਣ ਅਸੀਂ ਮਤਲਬ ਵਧੀਆ ਸੀ, ਮਤਲਬ ਪਰਮਾਤਮਾ ਨੇ ਵਧੀਆ ਰੰਗ ਲਾਏ ਨੇ। ਅਤੇ ਚਲੋ ਜੀ, ਇਸ ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ ਜੀ, ਅਤੇ ਤੁਸੀਂ ਕਰੋ ਵੀਡੀਓ ਨੂੰ ਇੰਜੋਏ ਜੋ ਜਿੰਨੀ ਕੁ ਵੀ ਰਹਿ ਗਈ। ਅਤੇ ਮੈਂ ਤੁਹਾਡੇ ਨਾਲ ਗੱਲਾਂ ਬਹੁਤ ਸਾਰੀਆਂ ਸਾਂਝੀਆਂ ਕੀਤੀਆਂ ਅੱਜ, ਅਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਅਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤੋਂ ਪਹਿਲਾਂ ਤਾਂ ਮੈਂ ਤੁਹਾਡੇ ਅੱਗੇ ਰਿਕੁਐਸਟ ਕਰਨਾ ਚਾਹੁੰਦੀ ਕਿ ਜਿਹੜੇ ਮੇਰੇ ਚੈਨਲ 'ਤੇ ਨਿਊ ਨੇ ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਬੈੱਲ ਆਈਕੋਨ ਦਾ ਬਟਨ ਵੀ ਪ੍ਰੈਸ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਜਿਹੜੀ ਮੈਂ ਨਵੀਂ ਵੀਡੀਓ ਪਾਵਾਂ ਅਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਅਤੇ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਇੰਨਾ ਪਿਆਰ ਸਪੋਰਟ ਦੇ ਰਹੇ ਹੋ। ਅਤੇ ਪਰਮਾਤਮਾ ਕਰੇ ਤੁਹਾਨੂੰ ਵੀ ਪਰਮਾਤਮਾ ਅੱਗੇ ਲੈ ਕੇ ਜਾਵੇ, ਜੋ ਵੀ ਕੰਮ ਤੁਸੀਂ ਕਰੋ ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਮੈਂ ਇਹ ਵੀਡੀਓਜ਼ ਜਿਹੜੀਆਂ ਵੀ ਵੀਡੀਓਜ਼ ਰੋਜ਼ ਅਪਲੋਡ ਕਰਦੀ ਹਾਂ, ਅਤੇ ਉਹ ਪਿੰਡਾਂ ਦੇ ਰਿਲੇਟਡ ਹੀ ਹੋਣਗੀਆਂ, ਕੰਮ ਕਾਰ ਦੀਆਂ ਜਾਂ ਪਿੰਡਾਂ ਦੇ ਕਲਚਰ ਬਾਰੇ ਜਾਂ ਪਿੰਡਾਂ ਦੀ ਖੇਤੀਬਾੜੀ, ਜਿਵੇਂ ਇਹੋ ਜਿਹੀ ਵੀਡੀਓਜ਼ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਅਤੇ ਜੇ ਚੰਗੀ ਲੱਗੇ ਤਾਂ ਪਲੀਜ਼ ਲਾਈਕ ਕਰ ਦੇਣਾ ਅਤੇ ਸ਼ੇਅਰ ਵੀ ਕਰ ਦੇਣਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ ਘਰੇ, ਆਪਣੇ ਘਰ ਚੱਲਦੇ ਹਾਂ ਜੀ। ਇੱਥੇ 10 ਮਿੰਟ ਜੀ ਹੋਰ ਮੋਟਰ ਚੱਲਦੀ ਰਹਿੰਦੀ, ਹੋਰ ਖੜ ਜਾਣਾ ਸੀ 10 ਮਿੰਟ, ਹੋਰ ਵਧੀਆ ਲੱਗ ਰਿਹਾ ਸੀ, ਠੰਡਾ ਠੰਡਾ ਛਾਂ ਬਹੁਤ ਸੋਹਣੀ ਲੱਗਦੀ ਸੀ ਇੱਥੇ। ਅਤੇ ਚਲੋ ਜੀ, ਹੁਣ ਆਪਾਂ ਘਰ ਚੱਲਦੇ ਹਾਂ ਜੀ, ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਅਤੇ ਨਵੀਂ ਸਵੇਰ ਨਾਲ ਜੀ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਅਤੇ ਇੱਧਰ ਜਿਹੜੀਆਂ ਸਾਈਡ 'ਤੇ ਤੁਹਾਨੂੰ ਮੈਂ ਦਿਖਾਇਆ ਨਾ ਪਿੱਛੇ, ਇੱਧਰ ਮੜੀਆਂ ਵੀ ਨੇ ਨਾਲ ਹੀ, ਨਾਲ ਮੜੀਆਂ ਨੇ, ਅੱਗੇ ਜਾ ਕੇ ਬਾਬੇ ਪੀਰ ਦੀ ਜਗ੍ਹਾ ਹੈ, ਕੋਲੇ ਹੀ ਹੈ ਸਾਡੇ ਘਰ ਦੇ ਬਿਲਕੁਲ ਸਾਹਮਣੇ। ਇਹ ਤੁਸੀਂ ਅੱਗੇ ਦੇਖਿਓ, ਉਹ ਦੇਖੋ ਜੀ ਸਾਹਮਣੇ, ਤੁਹਾਨੂੰ ਦਿਖ ਰਿਹਾ ਹੋਣਾ ਥੋੜ੍ਹਾ ਜਿਹਾ, ਅਤੇ ਇਹ ਸਾਡੇ ਘਰ ਦੇ ਬਿਲਕੁਲ ਹੀ ਸਾਹਮਣੇ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਅਤੇ ਤੁਹਾਨੂੰ ਕਿਵੇਂ ਦੀ ਵੀਡੀਓ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਮੈਨੂੰ। ਅਤੇ ਚਲੋ ਜੀ, ਹੁਣ ਇਸ ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਅਤੇ ਨਵੀਂ ਸਵੇਰ ਨਾਲ ਜੀ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।